ਹਾਂਜੀ ਪ੍ਰੇਜ਼ ਦਾ ਲੋਰਡ ਜੀ ਸਾਰਿਆਂ ਨੂੰ। ਹਰ ਰੋਜ਼ ਅਸੀਂ ਕਿਸੇ ਨਾ ਕਿਸੇ ਦੁਕਾਨ ਤੋਂ ਕੁਝ ਨਾ ਕੁਝ ਸ਼ਾਪਿੰਗ ਕਰਦੇ ਰਹਿੰਦੇ ਹਾਂ। ਜੁੱਤੀਆਂ ਹੋ ਗਈਆਂ, ਕੱਪੜੇ ਹੋ ਗਏ ਜਾਂ ਘਰ ਦਾ ਸਮਾਨ। ਪਰ ਕਦੇ ਤੁਸੀਂ ਸੋਚਿਆ ਹੈ ਕਿ ਜੋ ਤੁਸੀਂ ਖਰੀਦ ਰਹੇ ਹੋ ਉਹਦੇ ਵਿੱਚ ਦੁਕਾਨਦਾਰ ਨੂੰ ਕੀ ਬਚਦਾ ਆ, ਕੀ ਉਹਦਾ ਮਾਰਜਨ ਆ, ਉਹ ਕਿੰਨੇ ਪੈਸੇ ਬਚਾਉਂਦਾ ਆ, ਜ਼ਿਆਦਾ ਬਚਾਉਂਦਾ ਆ ਜਾਂ ਘੱਟ ਬਚਦੇ ਆ ਉਹਨੂੰ? ਕੀ ਤੁਸੀਂ ਇਹ ਗੱਲ ਸੋਚੀ ਆ ਕਿ ਦੁਕਾਨਦਾਰ ਦਾ ਮਾਰਜਨ ਕਿੰਨਾ ਹੁੰਦਾ ਆ? ਤੇ ਚਲੋ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਦੁਕਾਨਦਾਰ ਦਾ ਕਿੰਨਾ ਕੁ ਮਾਰਜਨ ਹੁੰਦਾ ਹੈ। ਇਸ ਪੂਰੀ ਗੱਲ ਨੂੰ ਅਸੀਂ ਖੁੱਲ੍ਹ ਕੇ ਅੱਜ ਦੀ ਇਸ ਵੀਡੀਓ ਵਿੱਚ ਜਾਣਾਂਗੇ। ਸੋ ਮੈਂ ਹਾਂ ਰਜਿੰਦਰ ਕੁਮਾਰ, ਤੁਸੀਂ ਵੇਖ ਰਹੇ ਹੋ ਰਜਿੰਦਰ ਕੁਮਾਰ ਵਲੌਗਸ। ਤੇ ਚਲੋ ਚੱਲਦੇ ਹਾਂ। ਪਹਿਲਾਂ ਤਾਂ ਅਸੀਂ ਇਹ ਜਾਣ ਲੈਂਦੇ ਹਾਂ ਕਿ ਮਾਰਜਨ ਹੁੰਦਾ ਕੀ ਆ। ਖਰੀਦ ਮੁੱਲ ਤੋਂ ਲੈ ਕੇ ਵੇਚਣ ਦੇ ਰੇਟ ਤੱਕ ਜੋ ਅੰਤਰ ਆ ਉਹਨੂੰ ਅਸੀਂ ਮਾਰਜਨ ਕਹਿੰਦੇ ਹਾਂ। ਮੰਨ ਲਓ ਮੈਂ ਇਹ ਚੱਪਲ 100 ਰੁਪਏ ਦੀ ਬਾਈ ਕੀਤੀ ਆ ਹੋਲਸੇਲਰ ਤੋਂ, ਅਤੇ ਮੈਂ ਇਹਨੂੰ ਵੇਚਦਾ ਹਾਂ 200 ਦੇ ਰੇਟ 'ਤੇ। ਇਹਦਾ ਪ੍ਰਾਈਸ 200 ਰੱਖਿਆ ਮੈਂ। ਕੋਈ ਵੀ ਕਸਟਮਰ ਆਉਂਦਾ ਉਹਨੂੰ 200 ਦੀ ਵੇਚਦਾ ਮੈਂ। ਇਹ ਜਸਟ ਐਗਜ਼ਾਮਪਲ ਦੇ ਰਿਹਾ ਮੈਂ ਕਿ ਮੈਂ 100 ਰੁਪਏ ਦੀ ਬਾਈ ਕੀਤੀ, 200 ਦੀ ਵੇਚ ਰਿਹਾ, ਅਤੇ ਇਹਦੇ ਵਿੱਚ ਮੇਰਾ ਮਾਰਜਨ ਕਿੰਨਾ ਹੋਇਆ? 100 ਰੁਪਈਆ। ਪਰ ਕੀ ਸੱਚੀ 100 ਰੁਪਈਆ ਮੇਰਾ ਮਾਰਜਨ ਆ ਜਾਂ ਮੈਨੂੰ ਫਾਇਦਾ ਆ ਜਾਂ ਲਾਭ ਆ ਮੇਰਾ? ਨਹੀਂ, ਕਿਉਂਕਿ ਦੁਕਾਨ ਦੇ ਹੋਰ ਵੀ ਬਹੁਤ ਜ਼ਿਆਦਾ ਖਰਚੇ ਹੁੰਦੇ ਆ ਜੋ ਸਾਰੇ ਕੱਢ ਕੇ ਫਿਰ ਜੋ ਬਚਦਾ ਉਹ ਮੇਰਾ ਲਾਭ ਆ, ਉਹ ਮੇਰਾ ਮਾਰਜਨ ਆ, ਉਹ ਮੇਰਾ ਅਸਲੀ ਫਾਇਦਾ ਉਹ ਆ। ਜੋ ਖਰਚੇ ਆ ਜੋ ਮਾਰਜਨ ਦੇ ਵਿੱਚੋਂ ਕੱਟੇ ਜਾਂਦੇ ਉਹਨਾਂ ਵਿੱਚ ਸਭ ਤੋਂ ਪਹਿਲਾਂ ਤਾਂ ਲੀਸ ਜਾਂ ਰੈਂਟ ਹੋ ਗਿਆ। ਜੋ ਜਿੱਦਾਂ ਆਹ ਸ਼ੋਪ ਆ ਇਹਦਾ ਜੋ ਰੈਂਟ ਹੋ ਗਿਆ, ਜੇ ਰੈਂਟ 'ਤੇ ਆ ਤਾਂ ਰੈਂਟ ਕਿੰਨਾ ਪੇ ਕਰਦੇ ਆਪਾਂ ਉਹ ਵੀ ਉਹਦੇ ਵਿੱਚੋਂ ਕੱਟਿਆ ਜਾਂਦਾ ਆ। ਅਤੇ ਮੇਰੀ ਤਾਂ ਇਹ ਸ਼ੋਪ ਮੇਰੀ ਆਪਣੀ ਆ, ਇਸੇ ਕਰਕੇ ਮੈਂ ਮਾਰਜਨ ਵੀ ਘੱਟੇ ਰੱਖਦਾ ਹਾਂ। ਅਤੇ ਦੂਸਰੀ ਗੱਲ ਆ ਇਹਦੇ ਵਿੱਚ ਜੋ ਬਿਜਲੀ ਦਾ ਹੁੰਦਾ ਪ੍ਰਬੰਧ ਕੀਤਾ ਆ। ਬਿਜਲੀ ਜਿੰਨੀ ਫੂਕ ਹੁੰਦੀ ਆ, ਬਿੱਲ ਕਿੰਨਾ ਆਉਂਦਾ ਆ, ਬਿਜਲੀ ਦਾ ਬਿੱਲ ਆਉਂਦਾ। ਕਈਆਂ ਸ਼ੋਪਸ ਵਿੱਚ ਤੁਸੀਂ ਦੇਖਿਆ ਹੋਣਾ ਲਾਈਟਿੰਗ ਕੀ ਹੁੰਦੀ, ਕਾਫੀ ਵਧੀਆ ਕੀਤੀ ਹੁੰਦੀ ਉਹਨਾਂ ਨੇ ਲਾਈਟਿੰਗ, ਅਤੇ AC ਲੱਗਿਆ ਹੁੰਦਾ ਆ। ਸੋ ਉਹਨਾਂ ਨੇ ਜ਼ਿਆਦਾ ਮਾਰਜਨ ਤਾਂ ਹੀ ਰੱਖਿਆ ਹੁੰਦਾ ਇਹਨਾਂ, ਅਤੇ ਉਹਨਾਂ ਨੇ ਬਿਜਲੀ ਦਾ ਖਰਚਾ ਹੀ ਪੂਰਾ ਕਰਨਾ ਹੁੰਦਾ। ਫਿਰ ਦੁਕਾਨਦਾਰ ਦੇ ਨਾਲ ਜੋ ਕੰਮ ਕਰਦੇ ਹੁੰਦੇ ਉਹਨਾਂ ਦੇ ਜੋ ਕਰਮਚਾਰੀ ਰੱਖੇ ਹੁੰਦੇ, ਉਹਨਾਂ ਨੇ ਆਪਣੀ ਸ਼ੋਪ ਦੇ ਉੱਤੇ ਲੜਕੇ ਲੜਕੀਆਂ ਰੱਖੇ ਹੁੰਦੇ, ਉਹਨਾਂ ਨੂੰ ਸੈਲਰੀ ਦੇਣੀ ਹੁੰਦੀ ਆ। ਉਹ ਵੀ ਖਰਚਾ ਤੁਹਾਡੇ ਇਸ ਮਾਰਜਨ ਦੇ ਵਿੱਚੋਂ ਨਿਕਲਦਾ ਆ। ਫਿਰ ਉਸ ਤੋਂ ਬਾਅਦ ਜੋ ਆਪਣੇ ਸ਼ੋਪ ਦੇ ਟੈਕਸ ਵਗੈਰਾ ਹੋ ਗਿਆ ਜਾਂ GST ਹੋ ਗਿਆ। ਮੇਰਾ ਇਹ ਇੰਨਾ ਨਹੀਂ ਹੈ, ਮੇਰਾ ਤਾਂ GST ਨਹੀਂ ਲੱਗਦਾ, ਪਰ ਮੇਰਾ ਜੋ ਮਿਊਨਸੀਪਲ ਕਾਰਪੋਰੇਸ਼ਨ ਦੇ ਅੰਡਰ ਆਉਂਦਾ, ਇਸ ਕਰਕੇ ਇਹਦਾ ਸ਼ੋਪ ਦਾ ਟੈਕਸ ਵੀ ਆ। ਜਿੰਨੀਆਂ ਵੀ ਸ਼ੋਪਸ ਮਿਊਨਸੀਪਲ ਕਾਰਪੋਰੇਸ਼ਨ ਦੇ ਅੰਦਰ ਆਉਂਦੀਆਂ ਉਹਨਾਂ ਦਾ ਸਾਰਿਆਂ ਦਾ ਟੈਕਸ ਦੇਣਾ ਪੈਂਦਾ। ਸੋ ਉਹ ਟੈਕਸ ਵੀ ਮਾਰਜਨ ਵਿੱਚੋਂ ਕੱਟਿਆ ਜਾਂਦਾ। ਸੋ ਜੇ ਸਮਾਨ ਕੁਛ ਹੋ ਗਿਆ, ਜਿੱਦਾਂ ਕਿ ਸਮਾਨ ਕੁਝ ਡਿਫੈਕਟਿਡ ਪੀਸ ਆ ਗਿਆ ਜਾਂ ਕੁਛ ਵੀ ਆ, ਉਹ ਵੀ ਵਿੱਚੋਂ ਕੱਟਿਆ ਜਾਂਦਾ। ਉਹਦਾ ਵੀ ਜਿੰਨਾ ਵੀ ਬਣਦਾ ਹੋਇਆ ਉਹ ਵੀ ਵਿੱਚੋਂ ਕੱਟਿਆ ਜਾਂਦਾ। ਕੁਝ ਚੀਜ਼ਾਂ ਇੱਦਾਂ ਦੀਆਂ ਜੋ ਸਾਡੇ ਕੋਲ ਖ਼ਤਮ ਹੋ ਜਾਂਦੀਆਂ ਆ, ਪਰ ਕਸਟਮਰ ਉਹ ਚੀਜ਼ ਮੰਗਦਾ ਆ। ਜਿੱਦਾਂ ਕਿ ਥੋੜ੍ਹੇ ਕੁ ਦਿਨ ਪਹਿਲਾਂ ਮੇਰੇ ਕੋਲ ਇੱਕ ਕਸਟਮਰ ਆਇਆ, ਉਹ ਚੱਪਲ ਲੈ ਕੇ ਗਿਆ ਸੀਗਾ, ਉਹਦੀ ਉਹ ਚੱਪਲ ਚੋਰੀ ਹੋ ਗਈ। ਪਰ ਉਹਨੂੰ ਚੱਪਲ ਇੰਨੀ ਪਸੰਦ ਸੀਗੀ, ਮੇਰੇ ਕੋਲ ਦੁਬਾਰਾ ਉਹੀ ਸੇਮ ਪੀਸ ਲੈਣ ਆਇਆ ਉਹ, ਅਤੇ ਮੇਰੇ ਕੋਲ ਸੀਗਾ ਅਤੇ ਮੈਂ ਦੇ ਦਿੱਤਾ। ਪਰ ਜੇ ਨਾ ਹੁੰਦਾ ਫਿਰ ਮੈਨੂੰ ਸਪੈਸ਼ਲ ਮੰਗਵਾਉਣਾ ਪੈਣਾ ਸੀ। ਉਹਦਾ ਜਿੰਨਾ ਵੀ ਖਰਚਾ ਉਹ ਵੀ ਵਿੱਚ ਹੀ ਐਡ ਹੁੰਦਾ ਆ। ਸੋ ਸਾਨੂੰ ਲੱਗਦਾ ਕਿ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਵੀ ਅੱਜ ਮੰਨ ਲਓ ਮੈਂ 100 ਦੀ ਲਈ ਆ, 200 ਦੀ ਵੇਚੀ, ਤਾਂ ਸਾਨੂੰ ਲੱਗਦਾ ਕਿ ਸਾਡਾ 100 ਰੁਪਈਆ ਮਾਰਜਨ ਆ। ਪਰ ਸਾਡਾ 100 ਰੁਪਈਆ ਮਾਰਜਨ ਨਹੀਂ, ਇਹ ਸਾਰੇ ਖਰਚੇ ਵੀ ਆ ਜਿੰਨੇ ਆ ਨਾ ਉਹ 100 ਰੁਪਈਏ ਦੇ ਵਿੱਚੋਂ ਕੱਟੇ ਜਾਂਦੇ। ਫਿਰ ਜੋ ਬਚਦਾ ਆ ਉਹ ਸਾਡਾ ਜੋ ਅਸਲੀ ਫਾਇਦਾ ਆ, ਸਾਡਾ ਮੁਨਾਫਾ, ਉਹ ਮੇਰੇ ਜੇਬ ਦੇ ਵਿੱਚ ਆਉਣਾ ਆ, ਮੇਰੀ ਵਾਲਟ ਵਿੱਚ ਉਹੀ ਜਾਣੇ ਆ। ਬਾਕੀ ਤਾਂ ਖਰਚੇ ਕੱਟੇ ਜਾਣੇ ਵਿੱਚੋਂ। ਹੁਣ ਇਹ ਸਭ ਸੁਣ ਕੇ ਤੁਹਾਨੂੰ ਵੀ ਲੱਗਦਾ ਹੋਣਾ ਕਿ ਸੱਚੀ ਦੁਕਾਨਦਾਰੀ ਕਰਨੀ ਔਖੀ ਆ। ਅਤੇ ਹੁਣ ਗੱਲ ਕਰਦੇ ਹਾਂ ਕਿ ਮਾਰਜਨ ਕਿੰਨਾ ਹੁੰਦਾ ਆ। ਐਕਚੁਅਲੀ 'ਚ ਇਹ ਸਮਾਨ ਦੇ ਉੱਤੇ ਡਿਪੈਂਡ ਕਰਦਾ, ਵੱਖਰੇ ਵੱਖਰੇ ਸੈਕਟਰ ਦਾ ਵੱਖਰਾ ਵੱਖਰਾ ਹਿਸਾਬ ਕਿਤਾਬ ਹੁੰਦਾ। ਜਿੱਦਾਂ ਜੁੱਤੀ ਚੱਪਲ ਦਾ ਹੋ ਗਿਆ 20 ਤੋਂ 40% ਲਾ ਲਓ, ਕੱਪੜੇ ਦਾ ਤੁਸੀਂ 50% ਲਾ ਲਓ, ਇਹ ਮੋਬਾਈਲ ਫੋਨਸ ਵਗੈਰਾ ਹੋ ਗਿਆ ਇਹਨਾਂ ਦਾ 5 ਤੋਂ 10% ਹੋ ਗਿਆ, ਜਾਂ ਘਰੇਲੂ ਸਮਾਨ ਹੋ ਗਿਆ ਇਹ 10 ਤੋਂ 25% ਤੱਕ ਦਾ ਇਹਨਾਂ ਦਾ ਮਾਰਜਨ ਹੁੰਦਾ ਆ। ਅਤੇ ਕਈ ਜੋ ਬ੍ਰੈਂਡਡ ਸ਼ੋਪਸ ਨੇ ਉਹਨਾਂ ਦਾ ਤਾਂ 50% ਤੋਂ ਵੀ ਜ਼ਿਆਦਾ ਹੁੰਦਾ ਮਾਰਜਨ। ਸੋ ਇਹ ਡਿਪੈਂਡ ਕਰਦਾ ਅਲੱਗ-ਅਲੱਗ ਸਮਾਨ 'ਤੇ ਅਲੱਗ-ਅਲੱਗ ਸੈਕਟਰ ਦੇ ਹਿਸਾਬ ਨਾਲ। ਜਿੱਦਾਂ ਮੋਬਾਈਲ ਫੋਨਸ ਦਾ ਜੋ ਮਾਰਜਨ ਆ ਉਹ ਘੱਟ ਹੁੰਦਾ 5 ਤੋਂ 10%, ਇਸੇ ਕਰਕੇ ਉਹ ਨਾਲ ਐਸੈਸਰੀਜ਼ ਵੀ ਸੇਲ ਕਰਦੇ ਆ। ਅਤੇ ਜੁੱਤੀਆਂ ਚੱਪਲਾਂ ਹੋ ਗਈਆਂ, ਕੱਪੜੇ ਹੋ ਗਏ, ਇਹਨਾਂ ਵਿੱਚ ਮਾਰਜਨ ਜ਼ਿਆਦਾ 50-40% ਮਾਰਜਨ ਆ। ਇਹਨਾਂ ਦੀ ਡਿਮਾਂਡ ਵੀ ਜ਼ਿਆਦਾ ਹੁੰਦੀ ਆ, ਕਿਉਂਕਿ ਮੋਬਾਈਲ ਫੋਨ ਤਾਂ ਆਪਾਂ ਇੱਕ ਵਾਰੀ ਲੈ ਲਿਆ 2-3 ਸਾਲ ਚੱਲ ਜਾਂਦਾ ਆ, 1.5 ਸਾਲ 2 ਸਾਲ 3 ਸਾਲ ਚੱਲ ਜਾਂਦਾ ਆ। ਪਰ ਜੋ ਕੱਪੜੇ ਆ ਇਸ ਹਰੇਕ ਸੀਜ਼ਨ ਦੇ ਸੀਜ਼ਨ ਨਵੇਂ ਲੈਂਦੇ ਆ। ਕਈ ਲੋਕ ਤਾਂ ਮਹੀਨੇ ਵਿੱਚ 2-2 ਵਾਰੀ 3-3 ਵਾਰੀ ਵੀ ਲੈਂਦੇ ਆ। ਸੋ ਇਹਨਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਆ, ਇਸ ਕਰਕੇ ਇਹਨਾਂ ਦਾ ਮਾਰਜਨ ਵੀ ਜ਼ਿਆਦਾ ਹੁੰਦਾ ਹੈ। ਸੋ ਹੁਣ ਗੱਲ ਕਰਦੇ ਹਾਂ ਕਿ ਦੁਕਾਨਦਾਰ ਆਪਣਾ ਜੋ ਮਾਰਜਨ ਆ ਉਹ ਕਿਵੇਂ ਡਿਸਾਈਡ ਕਰਦਾ ਆ ਕਿ ਉਹਨੇ ਕਿੰਨਾ ਮਾਰਜਨ ਰੱਖਣਾ। ਇਹ ਕੁਛ ਗੱਲਾਂ ਉੱਤੇ ਡਿਪੈਂਡ ਕਰਦਾ, ਜਿੱਦਾਂ ਕਿ ਪਹਿਲਾਂ ਤਾਂ ਜੋ ਮਾਲ ਦੀ ਡਿਮਾਂਡ ਆ ਉਹ ਕਿੰਨੀ ਆ। ਜੇ ਡਿਮਾਂਡ ਜ਼ਿਆਦਾ ਆ
ਤਾਂ ਮਾਰਜਨ ਵੀ ਜ਼ਿਆਦਾ ਹੋਵੇਗਾ, ਜੇ ਡਿਮਾਂਡ ਘੱਟ ਆ ਤਾਂ ਮਾਰਜਨ ਵੀ ਘੱਟ ਹੋਵੇਗਾ। ਤੇ ਦੂਸਰੀ ਗੱਲ ਜਿਹੜੀ ਆ ਉਹ ਇਹ ਆ ਕਿ ਕੰਪੀਟੀਸ਼ਨ ਕਿੰਨਾ ਆ। ਜਿੱਦਾਂ ਕਿ ਮੇਰੀ ਹੁਣ ਜੁੱਤੀਆਂ ਦੀ ਸ਼ੌਪ ਆ, ਇੱਥੇ ਫੁੱਟਵੇਅਰ ਸ਼ੌਪ ਆ, ਇੱਥੇ ਨੇੜੇ ਤੇੜੇ ਕੋਈ ਫੁੱਟਵੇਅਰ ਸ਼ੌਪ ਨਹੀਂ ਹੈਗੀ, ਫਿਰ ਉਸ ਦੇ ਅਕੋਰਡਿੰਗ ਮੈਂ ਮਾਰਜਨ ਰੱਖਿਆ ਹੋਇਆ ਹੈ ਆਪਣਾ। ਜੇ ਇੱਥੇ ਨੇੜੇ ਤੇੜੇ ਹੋਰ ਫੁੱਟਵੇਅਰ ਸ਼ੌਪਸ ਹੁੰਦੀਆਂ ਫਿਰ ਮੈਨੂੰ ਆਪਣਾ ਮਾਰਜਨ ਘੱਟ ਰੱਖਣਾ ਪੈਣਾ ਸੀਗਾ। ਸੋ ਇਹ ਕੰਪੀਟੀਸ਼ਨ 'ਤੇ ਵੀ ਡਿਪੈਂਡ ਕਰਦਾ ਕਿ ਕਿੰਨਾ ਕੰਪੀਟੀਸ਼ਨ ਆ, ਉਹਦੇ ਹਿਸਾਬ ਨਾਲ ਵੀ ਮਾਰਜਨ ਰੱਖਿਆ ਜਾਂਦਾ ਆ। ਤੁਹਾਡਾ ਮਾਰਜਨ ਇਸ ਗੱਲ 'ਤੇ ਵੀ ਡਿਪੈਂਡ ਕਰਦਾ ਆ ਕਿ ਤੁਹਾਡੇ ਕਸਟਮਰ ਕਿਸ ਤਰ੍ਹਾਂ ਦੇ ਨੇ, ਮੀਡੀਅਮ ਕਲਾਸ ਦੇ ਨੇ ਜਾਂ ਪ੍ਰੀਮੀਅਮ ਕਲਾਸ ਦੇ ਨੇ ਜਾਂ ਫਿਰ ਬਾਰਗੇਨਿੰਗ ਕਰਨ ਵਾਲੇ ਨੇ। ਸਮਾਨ ਖਰੀਦਣ ਵੇਲੇ ਤੁਹਾਨੂੰ ਹੋਲਸੇਲਰ ਤੋਂ ਕੀ ਪ੍ਰਾਈਸ ਮਿਲਿਆ ਸੀ, ਕੀ ਡੀਲ ਮਿਲੀ ਸੀਗੀ, ਇਸ ਗੱਲ 'ਤੇ ਵੀ ਤੁਹਾਡਾ ਮਾਰਜਨ ਡਿਪੈਂਡ ਕਰਦਾ ਆ। ਮੌਸਮ 'ਤੇ ਵੀ ਮਾਰਜਨ ਡਿਪੈਂਡ ਕਰਦਾ ਹੈ। ਕਈ ਵਾਰੀ ਸਾਲ ਦੇ ਲਾਸਟ 'ਤੇ ਦੁਕਾਨਦਾਰਾਂ ਨੇ ਆਪਣੀ ਸ਼ੌਪਸ ਦਾ ਜੋ ਸਮਾਨ ਹੁੰਦਾ ਉਹ ਖ਼ਤਮ ਕਰਨਾ ਹੁੰਦਾ, ਇਸ ਕਰਕੇ ਉਹ ਲਾਸਟ 'ਤੇ ਸਮਾਨ ਘੱਟ ਪ੍ਰਾਈਸ ਉੱਤੇ ਸੇਲ ਕਰ ਦਿੰਦੇ ਆ। ਸੋ ਉਹਨਾਂ ਦਾ ਮਾਰਜਨ ਜੋ ਸਾਲ ਦੇ ਲਾਸਟ 'ਤੇ ਘੱਟ ਹੁੰਦਾ, ਸਾਲ ਦੇ ਸ਼ੁਰੂ 'ਤੇ ਮਾਰਜਨ ਜ਼ਿਆਦਾ ਹੁੰਦਾ। ਜਿੱਦਾਂ ਕਿ ਕੋਈ ਨਵੀਂ ਫੈਸ਼ਨ ਦੀ ਆਈਟਮ ਆਈ ਅਤੇ ਸੀਜ਼ਨ ਨਵਾਂ ਸ਼ੁਰੂ ਹੋਇਆ ਹੁੰਦਾ ਤਾਂ ਉਹਦਾ ਮੰਗ ਵੀ ਜ਼ਿਆਦਾ ਹੁੰਦੀ, ਡਿਮਾਂਡ ਜ਼ਿਆਦਾ ਹੁੰਦੀ ਉਹਦੀ, ਇਸ ਕਰਕੇ ਉਹਦਾ ਮਾਰਜਨ ਵੀ ਜ਼ਿਆਦਾ ਹੁੰਦਾ। ਫਿਰ ਜਿਵੇਂ ਜਿਵੇਂ ਟਾਈਮ ਲੰਘਦਾ ਆ, ਫੈਸ਼ਨ ਪੁਰਾਣਾ ਹੋ ਜਾਂਦਾ ਆ, ਡਿਮਾਂਡ ਘੱਟ ਜਾਂਦੀ ਆ, ਫਿਰ ਉਸੇ ਅਕੋਰਡਿੰਗ ਉਹਦਾ ਮਾਰਜਨ ਵੀ ਘੱਟ ਜਾਂਦਾ ਆ। ਕਈ ਵਾਰੀ ਸਟਾਕਸ ਖਾਲੀ ਕਰਨਾ ਹੁੰਦਾ ਆ, ਗੋਦਾਮ ਖਾਲੀ ਕਰਨਾ ਹੁੰਦਾ ਆ, ਨਵਾਂ ਸਟਾਕ ਲੈ ਕੇ ਆਉਣਾ ਹੁੰਦਾ, ਇਸ ਕਰਕੇ ਵੀ ਕਈ ਵਾਰੀ ਜੋ ਦੁਕਾਨਦਾਰ ਆ ਉਹ ਘੱਟ ਮਾਰਜਨ ਰੱਖ ਕੇ ਆਪਣਾ ਸਮਾਨ ਸੇਲ ਕਰ ਦਿੰਦਾ ਆ। ਗਾਹਕਾਂ ਲਈ ਇੱਕ ਸਲਾਹ ਆ ਕਿ ਦੁਕਾਨਦਾਰ ਨਾਲ ਭਾਵ ਤਾਵ ਕਰਨਾ ਗਲਤ ਤਾਂ ਨਹੀਂ ਹੋ, ਪਰ ਲਿਮਿਟ ਵਿੱਚ ਰਹਿ ਕੇ ਕਰਨਾ ਚਾਹੀਦਾ ਹੈ, ਕਿਉਂਕਿ ਦੁਕਾਨਦਾਰ ਦੇ ਆਪਣੇ ਵੀ ਖਰਚੇ ਆ, ਉਹਦੀ ਵੀ ਮਿਹਨਤ ਆ। ਸੋ ਉਹਨੇ ਆਪਣਾ ਮਾਰਜਨ ਤਾਂ ਕੱਢਣਾ ਹੀ ਹੁੰਦਾ ਆ। ਸੋ ਜਿਹੜਾ ਸਮਾਨ ਤੁਹਾਨੂੰ ਸਹੀ ਲੱਗੇ ਅਤੇ ਤੁਹਾਡੇ ਬਜਟ ਵਿੱਚ ਹੋਵੇ ਉਹੀ ਖਰੀਦੋ। ਕਈ ਵਾਰੀ ਜ਼ਿਆਦਾ ਭਾਵ ਤਾਵ ਕਰਨ ਦੇ ਨਾਲ ਦੁਕਾਨਦਾਰ ਘਾਟਾ ਕੱਢ ਕੇ ਆਪਣਾ ਸਮਾਨ ਵੇਚ ਦਿੰਦਾ, ਪਰ ਉਹ ਦਿਲੋਂ ਖੁਸ਼ ਨਹੀਂ ਹੁੰਦਾ। ਸੋ ਜੋ ਭਾਵ ਤਾਵ ਕਰਨਾ ਤਾਂ ਲਿਮਿਟ ਵਿੱਚ ਰਹਿ ਕੇ ਹੀ ਕਰਨਾ ਚਾਹੀਦਾ। ਇਹ ਨਹੀਂ ਕਿ 100 ਦੀ ਚੀਜ਼ ਆ ਤੁਸੀਂ ਉਹਨੂੰ 50 ਰੁਪਏ ਦਿਓ, ਇੱਦਾਂ ਨਹੀਂ ਹੋਣਾ ਚਾਹੀਦਾ। ਲਿਮਿਟ ਵਿੱਚ ਹੀ ਰਹਿ ਕੇ ਕਰੋ। ਸੋ ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਿੱਖਿਆ ਕਿ ਦੁਕਾਨਦਾਰ ਆਪਣਾ ਮਾਰਜਨ ਕਿੰਨਾ ਅਤੇ ਕਿਵੇਂ ਕੱਢਦੇ ਨੇ। ਜੇ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਬੈਲ ਨੂੰ ਔਨ ਕਰਕੇ ਆਲ 'ਤੇ ਸੈੱਟ ਕਰ ਲਓ ਤਾਂ ਕਿ ਮੇਰੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ, ਇੱਕ ਹੋਰ ਨਵੇਂ ਬਲੌਗ ਵਿੱਚ। ਉਦੋਂ ਤੱਕ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਸਲਾਮਤ ਰੱਖੇ। ਗੋਡ ਬਲੈਸ ਯੂ ਆਲ।